हरि चरण सरोवर तें करो निवास मना, तें करो निवास मना, हरि चरण सरोवर। हरि चरण सरोवर तें करो निवास मना, तें करो निवास मना, हरि चरण सरोवर, हरि चरण सरोवर, तें करो निवास मना, तें करो निवास मना। वाहगुरु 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 हरि चरण सरोवर, हरि चरण सरोवर, तें करो निवास मना, तें करो निवास मना, हरि चरण सरोवर। आह गुरु आह गुरु आह गुरु आह गुरु आह गुरु आह गुरु आह कर्म जन हरि सरे सब किल निकनास मना, कर्म डन हरि सरे सब किल निकनास मना, तें करो निवास मना, तें करो निवास मना, हरि चरण सरोवर, हरि चरण सरोवर, तें करो निवास मना, हरि चरण सरोवर। आहगुरु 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 आहगुरु
हरि चरण सरोवर
सरोवर तें करो निवास मना तें करो निवास पूरण सो
चरण कमल निवासो चरण कमल निवासो बलवंत नाथ तार कृपा हर चरण कमल निवासो बलवंत नाथ तार कृपा हर चरण कमल निवासो हर चरण कमल निवासो हर चरण कमल निवास हर चरण कमल निवास तें करो निवास मना तें करो निवास मना तें करो निवास मना तें करो निवास मना हर चरण सरोवर हर चरण सरोवर तें करो निवास मना तें करो निवास मना तें करो निवास मना तें करो निवास मना जीवत रहो जीवत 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 रहो जीवत जीवत आराम रसायन नित्य उठ पीवो हर गर गज गज रसना कहो राम रसायन नित्य उठ पीवो हर गज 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 रसना कहो रसना कहो जीवत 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 रहो जीवत जीवत का पाना सत कर सगो राम रसायन नित्य उठ पीवो हर गज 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 रसना कहो राम जीवत जी जीवत रहो जीवत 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 रहो जीवत जीवत राम रसायन नित्य उठ पीवो हर गज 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 रसना कहो Thank you.
कलयुग में एक नाम नानक बोले ब्रह्म विचार कलयुग में जिंदगी विच कोई भी बंदा ये नहीं चाहता कि मेरी औलाद माड़ी निकले, इत्थे तकन कि बंदा आप भी माड़ा होवे फिर भी कहिंदा मेरी औलाद चंगी होनी चाहिए। हर बंदे दी चाहत है कि मेरे घर जेड़ा भी बच्चा आवे वो अच्छा होवे, जीवन वाला होवे। ये लालसा हर माँ प्यो दे अंदर होंदी है। मैं सिर्फ दो तीन मिनट विच ही आनंद साहब का पाठ करना, इसे लई असी गुरु साहब की शरण लैने। दुनिया दे विच बर्थडे मनाउंदे ने, हर माँ प्यो मनाउंदे ने, बच्चे की खुशी लैंदे ने। कुछ माँ प्यो चंगे ढंग नाल मनाउंदे ने, कुछ संसारक तौर पर मनाउंदे ने। अध्यात्म मन ये कहिंदे भी मैं उत्थे जा के मनावां जिथे मेरे बच्चे नूं असीस मिले। ये अध्यात्म रिलीजियस मन जेड़ा है गुर परमेश्वर की शरण चाहता है। हर गुरसिख जिदा माड़ा मोटा भी अगर अटैचमेंट गुरु ग्रंथ साहब नाल हो जाती है वो कहिंदा मेरे दुख सुख विच सचे पातशाह जरूर हो, क्योंकि ओदा ओट ओदा आसरा गुरु ग्रंथ साहब है। असी अपने बच्चियां दा अपने बच्चियां दा बर्थडे देखो जन्म लेना रोज ही किन्ने ही जन्म लेंदे ने ते किन्ने वापस जा रहे ने, कोई अंत नहीं। पर उहदा जन्म सफल है जिन्हों गुरु ग्रंथ साहिब जी अपने चरनी ला लैण। सब जन्म तिना का सफल है जिन हर के नाम की मन लागी भुखा, जिन्हों भुख लग जाए। जिमें सानू भुख लगती है ना
ਭੋਜਨ ਦੀ ਭੁੱਖ ਲੱਗਦੀ ਹੈ। ਜੇ ਭੁੱਖ ਨਾ ਲੱਗੇ ਨਾ ਤੇ ਡਾਕਟਰ ਫਿਰ ਦਵਾਈ ਦਿੰਦੇ ਨੇ। ਇੱਦਾਂ ਹੀ ਭਜਨ ਦੀ ਵੀ ਭੁੱਖ ਲੱਗਦੀ ਹੈ, ਤੜਫ ਲੱਗਦੀ ਹੈ। ਮੈਨੂੰ ਯਾਦ ਹੈ ਸ਼ੁਰੂ ਸ਼ੁਰੂ ਵਿੱਚ ਜਦੋਂ ਬੰਦਾ ਲੱਗਾ ਹੋਵੇ ਨਾ ਉਦੋਂ ਜ਼ਿਆਦਾ ਭੁੱਖ ਲੱਗਦੀ ਹੈ। ਮੈਂ ਆਪਣੀ ਸੰਗਤ 'ਚ ਹੀ ਦੇਖਦਾ ਸਕੂਟਰਾਂ 'ਤੇ ਕਾਰਾਂ 'ਤੇ ਇੱਦਾਂ ਭੱਜਦੇ ਆ ਕੀਰਤਨ ਵੱਲ ਨੂੰ ਜਿੱਦਾਂ ਪਤਾ ਨਹੀਂ ਕਿੱਦਾਂ ਟੁੱਟ ਕੇ ਪੈ ਜਾਣਾ। ਇੰਨੀ ਦੂਰ ਦੂਰ ਇੰਨੀ ਦੂਰ ਦੂਰ ਜਾਂਦੇ ਆ, ਇੰਨੀ ਦੂਰ ਦੂਰ ਭੱਜਦੇ ਆ। ਇੱਕ ਘੰਟੇ ਦੇ ਕੀਰਤਨ ਵਾਸਤੇ ਢਾਈ ਢਾਈ ਤਿੰਨ ਤਿੰਨ ਘੰਟੇ ਦਾ ਸਫ਼ਰ ਹੋ ਜਾਂਦਾ। ਕਈ ਵਾਰੀ ਸੋਚਦਾ ਵੀ ਕੀਰਤਨ ਤਾਂ ਇਹ ਰੋਜ਼ ਸੁਣਦੇ ਨੇ, ਅਸੀਂ ਵੀ ਸੀਗੇ ਬਚਪਨੇ 'ਚ, ਬਹੁਤ ਚਾਅ ਹੁੰਦਾ ਸੀ। ਮੇਰੀ ਸੇਵਾ ਹੁੰਦੀ ਸੀ ਗੁਰਦੁਆਰੇ ਅਤੇ ਨਾਲ ਹੀ ਸਾਡੀ ਜਿਹੜੀ ਸੁਸਾਇਟੀ ਸੀ ਉਹਦਾ ਕੀਰਤਨ ਹੁੰਦਾ ਸੀ। ਮੈਂ ਸੇਵਾ ਤੋਂ ਬਾਅਦ 'ਚ ਇੱਦਾਂ ਹੀ ਸਕੂਟਰ ਚਲਾਉਂਦਾ ਹੁੰਦਾ ਸੀ, 10 ਮਿੰਟ 'ਚ ਪਹੁੰਚ ਜਾਣਾ ਬਸ ਭੱਜ ਕੇ, ਮੇਰੀ ਵਾਰੀ ਨਾ ਨਿਕਲ ਜਾਵੇ। ਕੀਰਤਨ ਦੀ ਵਾਰੀ 10 ਮਿੰਟ ਦੀ ਲੈਣ ਵਿੱਚ ਇੰਨੀ ਸਪੀਡ ਜਾਣਾ, ਉਹ ਹੁਣ ਹੁਣ ਸਮਝ ਆਉਂਦੀ ਕਿ ਇਹ ਮਨ ਨੂੰ ਜਦੋਂ ਸ਼ੁਰੂ ਸ਼ੁਰੂ ਵਿੱਚ ਪਿਆਰ ਪੈਂਦਾ ਹੈ ਨਾ ਤੇ ਇਹਦੀ ਲਟਕ ਬੜੀ ਤਗੜੀ ਹੁੰਦੀ ਹੈ, ਭੱਜਦਾ ਹੈ ਕੀਰਤਨ ਵੱਲ। ਹੁਣ ਵੀ ਦੇਖਦੇ ਹਾਂ ਬੱਚਿਆਂ ਵਿੱਚ ਬਹੁਤ ਜ਼ਿਆਦਾ ਇੱਦਾਂ ਦਾ ਮਨ ਹੈ ਵੀ ਕੀਰਤਨ 'ਤੇ ਜਾਣਾ, ਕੀਰਤਨ 'ਤੇ ਜਾਣਾ, ਕੀਰਤਨ 'ਤੇ ਜਾਣਾ। ਅਤੇ ਇਹੀ ਸੰਸਾਰਕ ਬੱਚੇ ਨੇ ਜਿਹੜੇ ਬਸ ਜਦੋਂ ਵੀ ਗੱਲ ਕਰੋ ਉੱਧਰ ਜਾਣਾ, ਘੁੰਮਣ ਜਾਣਾ, ਇੱਧਰ ਘੁੰਮਣ ਜਾਣਾ, ਉੱਧਰ ਘੁੰਮਣ, ਇਹ ਸੰਸਾਰਕ ਮਨ ਹੈ। ਅਤੇ ਜਦੋਂ ਬੱਚਿਆਂ ਅਧਿਆਤਮ ਬੱਚੇ ਨੂੰ ਪੁੱਛੋ ਤਾਂ ਬੰਗਲਾ ਸਾਹਿਬ ਜਾਣਾ, ਇੱਧਰ ਕੀਰਤਨ 'ਤੇ ਜਾਣਾ, ਉੱਧਰ ਕੀਰਤਨ 'ਤੇ ਜਾਣਾ, ਇਹ ਵਾਲੀ ਸੇਵਾ ਕਰਨੀ ਹੈ, ਇੱਦਾਂ ਕਰਨਾ, ਇਹ ਅਧਿਆਤਮ ਬੱਚੇ ਦੀ ਹੈ। ਇਹ ਪਰਵਰਿਸ਼ 'ਤੇ ਵੀ ਡਿਪੈਂਡ ਕਰਦਾ ਮਾਂ ਪਿਓ ਦੀ। ਅਤੇ ਕਈ ਵਾਰੀ ਮਾਂ ਪਿਓ ਨਹੀਂ ਵੀ ਲੱਗੇ ਹੁਣ ਬੱਚੇ ਮਾਂ ਪਿਓ ਨੂੰ ਲਾ ਲੈਂਦੇ ਨੇ, ਬੱਚੇ ਬਹੁਤ ਪਿਆਰੇ ਨੇ। ਅੱਜ ਦਾ ਦਿਨ ਹੁਣ ਮੇਰੇ ਨਾਲ ਬਹਿੰਦੇ ਨੇ ਭਾਈ ਸਾਹਿਬ, ਬਹੁਤ ਪੁਰਾਣੇ ਹੋ ਗਏ। ਅਤੇ ਜਦੋਂ ਬਹੁਤ ਪੁਰਾਣਾ ਹੋ ਜਾਏ ਤਾਂ ਭੇਤੀ ਹੋ ਜਾਂਦਾ ਬੰਦਾ, ਅਤੇ ਇਹ ਹੱਸਦੇ ਖੇਡਦੇ ਵੀ ਹਾਂ ਇਹਨਾਂ ਨਾਲ ਅਤੇ ਸੰਗਤ ਵੀ ਕਰਦੇ ਹਾਂ ਅਤੇ ਪਰਿਵਾਰ ਹੀ ਹੋ ਗਿਆ। ਕਈ ਤਾਂ ਇੱਦਾਂ ਦਾ ਹੋ ਗਿਆ ਕਿ ਇਹ ਸਾਡੇ ਪਰਿਵਾਰ ਹੀ ਹੈ, ਬਹੁਤ ਕਲੋਜ਼ ਸਾਡਾ। ਮੇਰੇ ਮਾਮੇ ਚਾਚੇ ਤਾਇਆਂ ਦਾ ਤਾਂ ਪਤਾ ਨਹੀਂ ਕਿੱਥੇ ਨੇ, ਆਪਣੀ ਆਪਣੀ ਥਾਂ 'ਤੇ ਵੱਸਦੇ ਨੇ, ਅਸੀਂ ਕਦੀ ਗਏ ਨਹੀਂ। ਸਾਡੇ ਤਾਂ ਇਹੀ ਮਾਮੇ ਚਾਚੇ ਤਾਇਆ ਨੇ, ਇਹੀ ਰਿਸ਼ਤੇਦਾਰੀਆਂ ਨੇ ਸੰਗਤੀ। ਅਤੇ ਜਿਹੜਾ ਪਿਆਰ ਸੰਗਤ ਵਿੱਚ ਮਿਲਿਆ ਜੇ, ਸੱਚੀ ਗੱਲ ਦੱਸਦਿਆਂ ਜੇ, ਇਹ ਹੋਰ ਰਿਸ਼ਤੇ ਨਹੀਂ ਦੇ ਸਕਦੇ। ਇਹ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਜੇ ਕਿ ਸੰਗਤ ਦਾ ਜਿਹੜਾ ਰਿਲੇਸ਼ਨ ਹੈ ਨਾ, ਸੰਸਾਰਕ ਰਿਲੇਸ਼ਨ ਤੋਂ ਬਹੁਤ ਉੱਚਾ। ਸੰਸਾਰਕ ਰਿਸ਼ਤੇ ਜਿਹੜੇ ਨੇ ਉਹ ਤੁਹਾਨੂੰ ਪਰਮਾਰਥ ਦੀ ਅਸੀਸ ਨਹੀਂ ਦੇ ਸਕਦੇ, ਇੱਥੋਂ ਪਰਮਾਰਥ ਦੀ ਅਸੀਸ ਮਿਲਦੀ ਹੈ। ਸ਼ਬਦ ਪੜ੍ਹਦਿਆਂ ਵੇਖਦੇ ਨੇ, ਕਈ ਅੱਖਾਂ ਨਾਲ ਹੀ ਕਹਿ ਦਿੰਦੇ ਨੇ, ਸੱਚੇ ਪਾਤਸ਼ਾਹ ਇਹਨੂੰ ਵੀ ਜੋੜ ਲੈ, ਇਹਨੂੰ ਹੋਰ ਤੌਫੀਕ ਬਖਸ਼। ਭਾਵੇਂ ਮਨ ਕਰਕੇ ਗਾ ਰਿਹਾ ਭਾਵੇਂ ਨਹੀਂ ਗਾ ਰਿਹਾ, ਅਗਲੇ ਨੂੰ ਸਵਾਦ ਆ ਗਿਆ, ਅਗਲੇ ਨੇ ਨਾਲ ਹੀ ਅਸੀਸ ਦੇ ਦੇਣੀ। ਇਹ ਅਧਿਆਤਮ ਇੱਕ ਬੜਾ ਵਧੀਆ ਰਿਸ਼ਤਾ ਚੱਲ ਰਿਹਾ, ਇਹ ਚੱਲਦਾ ਜਾਣਾ। ਕਈ ਕਿੱਥੇ ਚਲੇ ਜਾਂਦੇ ਨੇ, ਕਈ ਕਿੱਥੇ ਚਲੇ ਜਾਂਦੇ ਨੇ, ਕੁਛ ਨਵੇਂ ਆ ਜਾਂਦੇ ਨੇ, ਪੁਰਾਣਿਆਂ ਨੂੰ ਕੁਛ ਮਿਲ ਜਾਂਦਾ, ਹੋਰ ਸੁਪਰੀਮ ਹੋ ਜਾਂਦੇ ਨੇ, ਉਹ ਫਿਰ ਹੋਰ ਤਰ੍ਹਾਂ ਅੱਗੇ ਪਿੱਛੇ ਹੋ ਜਾਂਦੇ ਨੇ, ਹੋਰ ਬੱਚੇ ਨਵੇਂ ਆ ਜਾਂਦੇ ਨੇ। ਇੱਦਾਂ ਸੰਗਤ ਚੱਲਦੀ ਜਾ ਰਹੀ ਹੈ, ਜੀਵਨ ਚੱਲਦਾ ਜਾ ਰਿਹਾ, ਇੱਕ ਦਿਨ ਸਫ਼ਰ ਮੁੱਕੇਗਾ, ਅੱਗੇ ਦੀਆਂ ਅੱਗੇ ਨਾਨਕ ਜਾਣੇ। ਪਰ ਅਸੀਂ ਮੰਗਿਆ ਹੈ ਅੱਜ, ਤੂੰ ਜਨਮ ਦਿੱਤਾ ਹੈ ਤੁਮਰੀ ਕਿਰਪਾ 'ਤੇ ਮਾਨੁਖ ਦੇ ਪਾਈ ਹੈ, ਤੂੰ ਦਿੱਤਾ ਹੈ ਮਨੁੱਖ ਦੇਈ, ਤੇਰੀ ਕਿਰਪਾ ਨਾਲ ਮੈਨੂੰ ਗਰਭ ਵਿੱਚ ਆਉਣ ਨੂੰ ਮਿਲਿਆ, ਅਤੇ ਤੂੰ ਸਿਮਰਨ ਦਿੱਤਾ ਅਤੇ ਮੈਂ ਗਰਭ ਵਿੱਚੋਂ ਬਾਹਰ ਆਇਆ, ਅਤੇ ਹੁਣ ਅੱਗੇ ਜੀਵਨ ਵਿੱਚ ਵੀ ਤੂੰ ਮੇਰੇ ਨਾਲ ਰਹਿ। ਇਹੀ ਆਸ ਹਰ ਮਾਂ ਪਿਓ ਨੂੰ ਆਪਣੇ ਬੱਚੇ ਵਾਸਤੇ ਹੁੰਦੀ ਹੈ। ਅਤੇ ਇਹਨਾਂ ਨੇ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਉਦਮ ਕਰਾਇਆ
ਬੱਚੇ ਨੂੰ ਅਸੀਸ ਦੇਣ ਵਾਸਤੇ ਕਰਾਇਆ ਨਾਨਕ ਜੀ ਕਿਰਪਾ ਕਰਨ ਸੱਚੇ ਪਾਤਸ਼ਾਹ। ਮੈਂ ਤਾਂ ਸਾਰਿਆਂ ਦੇ ਬੱਚਿਆਂ ਨੂੰ ਕਹਿਣਾ ਸੱਚੇ ਪਾਤਸ਼ਾਹ, ਸਾਰੇ ਆਖੋ ਜੀ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰਿਆਂ ਦੇ ਬੱਚਿਆਂ ਨੂੰ ਆਪਣੇ ਲੜ ਲਾ। ਜਦੋਂ ਬੰਦਾ ਆਪ ਨਾ ਕੋਈ ਚੱਜ ਦਾ ਕੰਮ ਕਰੇ ਨਾ, ਮੈਂ ਤਾਂ ਇਹ ਕਹਿਣਾ ਜਿਹੜੀ ਅਸੀਂ ਕੁਛ ਪਰਮਾਰਥ 'ਚ ਨਹੀਂ ਪ੍ਰਾਪਤ ਕਰ ਪਾਏ ਸੱਚੇ ਪਾਤਸ਼ਾਹ, ਅਸੀਂ ਅਸਮਰਥ ਰਹੇ, ਅਤੇ ਸਾਡੇ ਬੱਚਿਆਂ ਨੂੰ ਤੁਸੀਂ ਇੰਨਾ ਪ੍ਰਬਲ ਕਰ ਲਓ ਕਿ ਸਾਨੂੰ ਉਹ ਹੱਥ ਫੜ ਕੇ ਤਾਰ ਲੈਣ, ਉਹਨਾਂ ਨੂੰ ਇੰਨਾ ਨਾਮ ਜਪਾਓ, ਇੰਨੀ ਬਾਣੀ ਪੜਾਓ, ਇੰਨਾ ਸੁਚੱਜਾ ਗੁਰਸਿੱਖ ਬਣਾਓ ਕਿ ਸਾਡੀ ਅਧੂਰੀ ਜ਼ਿੰਦਗੀ ਨੂੰ ਵੀ ਸੱਚੇ ਪਾਤਸ਼ਾਹ ਉਹ ਅੱਗੇ ਲੈ ਜਾਣ। ਕਿਉਂਕਿ ਦੇਖੋ ਸਿਧਾਂਤ ਮੈਨੂੰ ਜੋ ਸਮਝ ਆਉਂਦਾ ਹੈ ਵੀ ਜਿਸ ਸਿਮਰਤ ਸਭ ਕਿਲ ਵਿਖ ਨਾਸ਼ੈ ਬਿਤਰੀ ਹੋਏ ਉਦਾਰੋ। ਇੱਕ ਭਗਤ ਘਰ ਪੈਦਾ ਹੋ ਜਾਏ ਨਾ ਤੇ ਉਹ ਕੁੱਲਾਂ ਤਾਰ ਲੈਂਦਾ। ਨਾਨਕ ਕਿਰਪਾ ਕਰੇ, ਇਹ ਆਸ ਰੱਖਣੀ ਚਾਹੀਦੀ ਹੈ ਕਿ ਸਾਡੇ ਘਰ ਕੋਈ ਭਗਤ ਪੈਦਾ ਹੋਵੇ, ਤੇ ਇਹ ਅਰਦਾਸਾਂ ਇਸੇ ਲਈ ਨੇ ਕਿ ਨਾਨਕ ਜੀ ਸਾਡੇ ਬੱਚੇ ਨੂੰ ਆਪਣੀ ਭਗਤੀ ਦੀ ਦਾਤ ਬਖਸ਼ੋ। ਵਾਹਿਗੁਰੂ ਕਿਰਪਾ ਕਰੇ। ਇਹ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰਦੇ ਰਹਿੰਦੇ ਨੇ ਸਿੰਘ ਸਾਹਿਬ ਜੀ, ਭਾਈ ਤਰਵਿੰਦਰ ਸਿੰਘ ਜੀ ਇਹਨਾਂ ਕੋਲੋਂ ਮਹਾਰਾਜ ਸੇਵਾ ਲੈਂਦੇ ਨੇ। ਇਹਨਾਂ ਨੇ ਇੱਕ ਕਾਪੀ ਤਿਆਰ ਕੀਤੀ ਹੈ, ਬਹੁਤ ਅੱਛੀ ਗੱਲ ਹੈ। ਇਹਦੇ 'ਚ ਆਪਾਂ ਵਾਹਿਗੁਰੂ ਲਿਖ ਸਕਦੇ ਹਾਂ, ਮੂਲ ਮੰਤਰ ਲਿਖ ਸਕਦੇ ਹਾਂ। ਇਹਦੇ ਪਹਿਲੇ ਪੇਜ 'ਤੇ ਭਾਈ ਸਾਹਿਬ ਨੇ ਵਾਹਿਗੁਰੂ ਜੀ ਦੀ ਮੱਤ ਲੈ ਕੇ ਲਿਖਾਇਆ ਹੈ ਜੀ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਅਤੇ ਇਸ ਕਾਪੀ 'ਚ ਆਪ ਜੀ ਨੂੰ ਬੁੱਕ ਮਿਲੇਗੀ, ਅਤੇ ਆਪ ਜੀ ਨੇ ਕਾਪੀ 'ਚ ਵਾਹਿਗੁਰੂ ਵਾਹਿਗੁਰੂ ਜਾਂ ਮੂਲ ਮੰਤਰ ਲਿਖਣਾ, ਜੋ ਮਰਜ਼ੀ ਲਿਖਣਾ, ਮੂਲ ਮੰਤਰ ਕਿਹੜਾ ਮਾੜਾ, ਜੋ ਮਰਜ਼ੀ ਬਾਣੀ ਲਿਖਣੀ ਹੈ ਜੀ, ਵਾਹਿਗੁਰੂ ਲਿਖੋ, ਮੂਲ ਮੰਤਰ ਲਿਖੋ। ਕਈ ਜਪਜੀ ਸਾਹਿਬ ਦਾ ਪਾਠ ਦੀ ਪ੍ਰੈਕਟਿਸ ਕਰਦੇ ਨੇ, ਗੁਟਕਾ ਸਾਹਿਬ ਵਿੱਚੋਂ, ਪੋਥੀ ਸਾਹਿਬ ਵਿੱਚੋਂ ਦੇਖ ਕੇ ਨਾ ਜਪਜੀ ਸਾਹਿਬ ਵੀ ਲਿਖ ਸਕਦੇ ਹੋ, ਆਖੋ ਵਾਹਿਗੁਰੂ। ਬੜੀ ਬੜੀ ਪ੍ਰੈਕਟਿਸ ਕਰਦੇ ਨੇ ਸਾਡੇ ਕੋਲ ਗੁਰੂ ਨੇ। ਤੁਸੀਂ ਪੁਰਾਣੀ ਸੀਡੀਆਂ ਵਿੱਚ ਦੇਖਿਆ ਹੋਗਾ, ਇੱਕ ਨਿਹੰਗ ਸਿੰਘ ਜੀ ਬਹਿੰਦੇ ਹੁੰਦੇ ਸਾਡੇ ਨਾਲ, ਮਨ ਜੀਵੇ ਨਾਮ ਸੁਣਤੇ। ਉਹਨਾਂ ਦੋ ਗੁਰੂ ਗ੍ਰੰਥ ਸਾਹਿਬ ਹੱਥੀ ਮਹਾਰਾਜ ਨੇ ਉਹਨਾਂ ਕੋਲ ਸੇਵਾ ਲਈ, ਦੋ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਹੱਥੀ, ਔਰ ਤੁਸੀਂ ਉਹਨਾਂ ਤੱਕ ਖਬਰ ਨਾ ਪਹੁੰਚੇ ਸੱਚੇ ਪਾਤਸ਼ਾਹ, ਹਉਮੈ ਆ ਜਾਂਦੀ, ਕਿਸੇ ਨੂੰ ਕਹਿਣਾ ਨਹੀਂ ਚਾਹੀਦਾ। ਇੱਦਾਂ ਸੱਚੇ ਪਾਤਸ਼ਾਹ ਨੇ ਸੇਵਾ ਲਈ ਹੈ ਕਿ ਪ੍ਰਿੰਟਿੰਗ ਅਤੇ ਉਹਨਾਂ ਦੀ ਰਾਈਟਿੰਗ ਇੱਕੋ ਜਿਹੀ, ਇੰਨੇ ਸੋਹਣੇ ਅੱਖਰ ਲਿਖ ਕੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੇ ਸੇਵਾ ਲਈ ਮਹਾਰਾਜ ਨੇ। ਅਤੇ ਇਹ ਆਪ ਜੀ ਲਵੋ, ਅਤੇ ਉੱਪਰ ਲਿਖਿਆ ਵੀ ਇਸ ਕਾਪੀ ਦੇ ਵਿੱਚ, ਜਦੋਂ ਲਿਖਣ ਤੋਂ ਬਾਅਦ ਇਹਨਾਂ ਨੂੰ ਸੰਭਾਲਣਾ, ਕਾਪੀਆਂ ਨੂੰ ਸੰਭਾਲਣਾ, ਅਤੇ ਜੇ ਕਾਪੀ ਨਾ ਸੰਭਾਲੀ ਜਾਏ ਤਾਂ ਗੁਰਦੁਆਰਾ ਸਾਹਿਬ ਦੇ ਦੇਣੀ ਹੈ। ਅਤੇ ਇੱਥੇ ਤਾਂ ਸੱਚੇ ਪਾਤਸ਼ਾਹ ਦੇ ਸਾਰੀਆਂ ਪੋਥੀਆਂ ਦਾ ਸਤਿਕਾਰ ਹੁੰਦਾ, ਗਲਤੀਆਂ ਦੀ ਖਿਮਾ। ਆਓ ਆਨੰਦ ਸਾਹਿਬ ਜੀ ਦਾ ਪਾਠ ਕਰੀਏ, ਲੰਗਰ ਛਕਣਾ ਹੀ ਸਭ ਨੇ। ਹਾਂਜੀ, ਭਾਈ ਸਾਹਿਬ ਕਹਿੰਦੇ ਵੀ ਲੰਗਰ ਛੱਕ ਕੇ ਜਾਣਾ, ਮੈਨੂੰ ਉਮੀਦ ਹੈ ਕੋਈ ਇੱਦਾਂ ਜਾਵੇਗਾ ਵੀ ਨਹੀਂ।